आ गेट ला दे अरमान, क्योंकि फिर गेट इधर मुर्गे जाणगे ना, इस करके आप गेट ला दें भी अपने मुर्गे इधर ना जान, बस वह कर दे फिर खुल गए उदा आ मूहरों माड़ा जा कुंडा हो ला दे, कुंडा अड़का दे ला दे माड़ा जा, बस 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 हूँ नहीं जाता उधर बस भी आप पहले ही यार क्योंकि मुर्गियां दे कबूतरां नूं है ना कोई भी इदां दी बीमारी लगे आप पहले ही इन्हां नूं ये बीमारी नूं अपने खुडे दे विचों दूर कर दीए, कोई इदां दी मेडिसिन दसो क्यों जिहड़ा यार एक अपना मुर्गी दा बच्चा सी ना उहनूं भी आप उधर लै गए ठीक है जी, ते फिर एक रह गया अपना कबूतर ते कबूतर भी अपना उधर आ ठीक है यार, ते बाकी हुण अपना खुट हले जिहड़ा अपना कबूतरां ते यार मुर्गियां दा घर आ ना उह हले सेफ आ, यार जेड़ा मैं तुहानू कहा सी भी आपां रोज एक नवां कबूतर अड़ाया करांगे ते उह कबूतर मेरे अज हथ विच आ, ते मैं कहा भी एक बार थोनू भी यार मैं सारे नूं चैक करा देवां ते यार थोनू भी दिखा देवां, देखो आह कबूतर है जी ठीक है जेड़ा अज आपां इह 7 दिन छतरी ते रिहा 7-8 दिन, ते कालीआं अखां दा कबूतर आ भी अख काली है ठीक है जी, ते आ इहनूं रंग होया होया ते आ कन्नी नूं रंग होया होया ठीक है जी, ते देखदे आ यार भी अपने घर दे नूं भी दाणे पसंद आए जा नहीं है, ते हुण तक तां तकरीबन जिहड़े अपने कबूतर आ पड़ाउंदे रहे हैं 1-2 दिन बाद ते 3 दिन बाद अपने घरे आउंदे आ जी, ते इह भी कबूतर देखदे आ ते 4 कबूतर छतरी ते हले बेड़े दे विच कोई भी कबूतर नहीं गा, ते आपां बेड़े दे विच भी कबूतर छड्डदे आ ते इहनूं अज आपां अड़ा दईए ते देखदे आ यार आउंदा जां नहीं आउंदा नवां कबूतर आ यार ठीक है, ते हुण मैं अड़ाउण लग्गिआ श्री वाहिगुरू इक तां यार पता की हुंदा क्योंकि आपां दाणे पाए होए आपां इहदी सेवा करी होई है ना, ते एक यार ते थोनू भी डर लगता यार कितने चले ना जावे है ना भी मेहनत अपनी सारे दी करी हुई है ते है ना, ते देखते हैं यार आ जाना ने कितने नहीं आता है ये अड़ा दा देख अड़ा दा आ लो जी मैं अड़ाउण लग गया ठीक है, ओ बह गया जाके छतरी ते उड़े ही नहीं था हैं आराम ना गया ते आपा कबूतर क्योंकि यार मैनूं इह सीगा ना भी छतरी दे कबूतर अपने बाकी दे भी छतरी ते आ भी इहदा भी मूंह छतरी वल नूं करा के उड़ाउने आ, ते यार जाके तां सिद्धा छतरी ते बह गया हुण की करीए इह थोड़ा ही है बाकी बन्ने होए ने हैं बाकी बन्ने हां बाकियां दी ओह जिहड़ी लत्त आ ओह बन्नी हुई आ देख लै इत्थे रोड़ी रोड़ी आ कोई रोड़ी नहीं फिर जां तां मैं करदा कोठे ते ਹੁਣ ਮੈਂ ਜਾਣਾ ਛਤ ਕੋਠੇ ਠੀਕ ਆ ਕੋਠੇ ਤੇ ਜਾ ਕੇ ਛਤਰੀ ਨੂੰ ਲਾਉਣਾ ਮਾੜਾ ਜਿਹਾ ਕਿਉਂਕਿ ਫਿਰ ਇਹ ਡਰ ਜੂਗਾ ਨਹੀਂ ਹੈ ਨਾ, ਤੇ ਜੇ ਇਹਨੂੰ ਆਪਾਂ ਬਾਲਾ ਹੋ ਕਰਾਂਗੇ ਫਿਰ ਇਹਨੇ ਛਤਰੀ ਤੇ ਵੀ ਨਹੀਂ ਬਹਿਣਾ ਠੀਕ ਆ, ਤੇ ਹੁਣ ਆਪਾਂ ਇੱਦਾਂ ਹੀ ਕੋਠੇ ਚੱਲਦੇ ਹਾਂ ਤੇ ਮਾੜਾ ਜਿਹਾ ਜਾ ਕੇ ਛਤਰੀ ਨੂੰ ਕਰਦੇ ਹਾਂ ਕਿਉਂਕਿ ਆਪਾਂ ਹੁਣ ਬਾਕੀ ਕਬੂਤਰ ਵੀ ਲਾਉਣੀ ਆ ਨਾ, ਤੇ ਥੋੜ੍ਹੀ ਛਤਰੀ ਨੀਵੀਂ ਕਰਦੇ ਹਾਂ ਇਹਨੇ ਉੱਡ ਜਾਣਾ ਦੇਖਦੇ ਹਾਂ ਯਾਰ ਕਿੰਨੇ ਕੁ ਗੇੜੇ ਪਾਉਂਦਾ ਕਿੰਨਾ ਕੁ ਉੱਡਦਾ, ਤੇ ਜੇ ਜਮਾਂ ਹੀ ਨਾ ਉੱਡੇ ਫਿਰ ਚਲੋ ਬਾਕੀ ਤਾਂ ਹੁਣ ਪਤਾ ਲੱਗੂਗਾ ਨਾ ਟਾਈਮ ਤੇ ਜਦੋਂ ਇਹ ਉੱਡੂਗਾ ਨਾ, ਤੇ ਯਾਰ ਮੈਂ ਕੋਠੇ ਤੇ ਤਾਂ ਗਿਆ ਪਹੁੰਚ ਹੈ ਨਾ, ਤੇ ਆ ਮੈਂ ਖਾਸੀ ਜ਼ੋਰ ਦਣੇ ਲਾ ਦਿੰਦਾ ਹੁਣ ਡੰਡੇ, ਮੈਨੂੰ ਇਹ ਹੁੰਦਾ ਵੀ ਕਈ ਵਾਰ ਜੇ ਹਵਾ ਆ ਜਾਵੇ ਹੈ ਨਾ ਤਾਂ ਯਾਰ ਛਤਰੀ ਗਿਰ ਨਾ ਜਾਵੇ, ਇਹ ਮੇਰੇ ਦਿਲ ਔਰ ਮਨ ਵਿੱਚ ਬਹੁਤ ਵਹਿਮ ਆ ਵੀ ਯਾਰ ਜੇ ਹਵਾ ਗਈ ਛਤਰੀ ਗਿਰ ਨਾ ਜਾਵੇ, ਵੈਸੇ ਜਿਹੜਾ ਇਹ ਹੈ ਬਹੁਤ ਕਾਫੀ ਵੇਟ ਹੈ ਤਾਂ ਬਹੁਤ ਵਜ਼ਨ ਦੇ ਵਿੱਚ ਆ, ਤੇ ਜਿਹਦੇ ਵਿੱਚ ਇਹ ਪਾਇਆ ਹੋਇਆ ਨਾ ਤੇ ਉਹ ਵੀ ਤਕਰੀਬਨ ਇੰਨੀ ਡੂੰਘੀ ਖੱਡ ਜੀ ਆ ਯਾਰ, ਹੁਣ ਇਹਨੂੰ ਆਪਾਂ ਅੱਧਾ ਜ਼ੋਰ ਦਾ ਅੱਧਾ ਜ਼ੋਰ ਕੀ ਸਾਰਾ ਜ਼ੋਰ ਤਾਂ ਇੱਥੇ ਲੱਗ ਜਾਂਦਾ थोड़ा जा गला खराब आ यार हौली हौली प्यार ना डाउना आपां धक्का नहीं करना इहदे नाल ठीक है थले थले ਉਹਨੇ ਨਹੀਂ ਉੱਡੇ ਜਾਣਾ ਦੇਖੀ ਚੱਲ ਬੁੱਤ ਉੱਡ ਇਹਨੂੰ ਇਹ ਆ ਵੀ ਮੈਂ ਛਤਰੀ ਦੀ ਉਵੇਂ ਆ ਨਾ ਚੱਲ ਉੱਡ ਉੱਡ ਗਿਆ ਕਿੱਥੇ ਗਿਆ ਉਹ ਗਿਆ ਉੱਚਾ ਆ ਗਿਆ ਦੇਖ ਉਹ ਦੀ ਗਿਆ ਤੇ ਯਾਰ ਆਪਣਾ ਕਬੂਤਰ ਕਾਫੀ ਤੇਜ਼ ਉੱਡ ਰਿਹਾ ਨਾ ਤੇ ਮੈਨੂੰ ਲੱਗਦਾ ਵੀ ਕਦੇ ਉੱਡਿਆ ਨਹੀਂ ਯਾਰ ਹੁਣ ਕਾਫੀ ਟਾਈਮ ਹੋ ਗਿਆ ਨਾ ਹੌਲੀ ਹੌਲੀ ਕਰਕੇ ਨੇ ਆਪਦੇ ਆਪ ਸਲੋ ਹੋ ਜਾਣਾ ਤੇ ਹਲੇ ਤਾਂ ਤੇਜ਼ ਉੱਡੂਗਾ ਹੀ ਉੱਡਦਾ ਤੇ ਹੁਣ ਯਾਰ ਜੇ ਹੈ ਨਾ ਮੈਨੂੰ ਇੱਕ ਬਹੁਤ ਡਰ ਲੱਗਦਾ ਵੀ ਜੇ ਬਾਈ ਚਾਂਸ ਆਪਣਾ ਕਬੂਤਰ ਨਾ ਆਇਆ ਯਾਰ ਆ ਉੱਡਦਾ ਤੇ ਹੁਣ ਮੈਂ ਇਦਾਂ ਕਰਦਾ ਆਪਾਂ ਐਂ ਕਰਦੇ ਹਾਂ ਹੁਣ
छतरी ला लैने क्योंकि भड़काइया देनिया पैणगियां तां इह आऊगा नहीं इहने आउणा नहीं जरा कबूतर सवेर दे बन्ने होए आ आपां इह ना करिए आ कबूतर दिंदे आ ला कबूतर तो देख लिया है ना लिया इन आप ला दें सारे आ गया कबूतर से पहचान आ गया आ गया ਪੈਂਡੀ ਆਉ ਪੈਂਡ ਉਧਰ ਨੂੰ ਜਾਂਦਾ ਨਾ ਇਹ ਗੇੜੇ ਤਾਂ ਦੇ ਰਿਹਾ ਆ ਆ ਗਿਆ ਆ ਗਿਆ ਤੇ ਯਾਰ ਜਿਹੜਾ ਆਪਣਾ ਕਾਲੀ ਪੂੰਛ ਵਾਲਾ ਕਬੂਤਰ ਛਤਰੀ ਤੇ ਬੈਠਾ ਸੀ ਨਾ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਪੱਕਾ ਕਰਨਾ ਸੀ ਆਪਾਂ ਯਾਰ ਛੱਡਣਾ ਮੈਨੂੰ ਇਹ ਸੀ ਵੀ ਮੈਂ ਬੇੜੇ ਛੱਡ ਦਿੰਦਾ ਨਾ ਤੇ ਵੀ ਥੱਲੇ ਉਤਰਿਆ ਆਊਗਾ ਯਾਰ ਉਹ ਥੱਲੇ ਨਹੀਂ ਉਤਰਿਆ ਉਹ ਜਾ ਕੇ ਜਿਹੜੀ ਉਦੋਂ ਕੋਠੀ ਤੇ ਬੈਠੇ ਤੁਸੀਂ ਦੇਖਿਆ ਸਾਰਿਆਂ ਨੇ ਜਾ ਕੇ ਉਹ ਯਾਰ ਦੁਬਾਰਾ ਜਾ ਕੇ ਉਸੇ ਕੋਠੀ ਤੇ ਬਹਿ ਗਿਆ ਤੇ ਉਹ ਹੁਣ ਕਾਲੀ ਪੂੰਛ ਵਾਲਾ ਕਬੂਤਰ ਆਪਣੇ ਆ ਗਿਆ ਵਿਹੜੇ ਦੇ ਵਿੱਚ ਹੀ ਜਾ ਕੇ ਉਹ ਬਹਿ ਗਿਆ ਉਹ ਬੈਠਾ ਠੀਕ ਆ ਤੇ ਯਾਰ 3-4 ਕਬੂਤਰ ਆਪਣੇ ਹੁਣ ਜਿਹੜੇ ਲੱਕੇ ਕਬੂਤਰ ਨੇ ਉਹ ਬਨੇਰੇ ਤੇ ਬਹਿ ਜਾਂਦੇ ਆ ਤੇ ਬਾਕੀ ਦੇ ਕਬੂਤਰ ਵੀ ਉਹਨਾਂ ਪਿੱਛੇ ਜਾ ਕੇ ਬਨੇਰੇ ਤੇ ਬਹਿ ਜਾਂਦੇ ਦਿਖਾ ਦੇ ਯਾਰ ਉਹ ਵੀ ਤੇ 2 ਕੱਟ ਕਬੂਤਰ ਦਾ ਆਪਾਂ ਉਹ ਕਰੇ ਹੋਏ ਆ ਨਾ ਬਿਠਾਏ ਹੋਏ ਆ ਤੇ ਲੱਕੇ ਕਬੂਤਰ ਆਪਣੇ ਜਾ ਕੇ ਯਾਰ ਸਿੱਧਾ ਬਨੇਰੇ ਤੇ ਬਹਿ ਜਾਂਦੇ ਤੇ ਯਾਰ ਜਿਹੜਾ ਉਹ ਕਬੂਤਰ ਆ ਉਹ ਕਬੂਤਰ ਵੀ ਹੁਣ ਉਸੇ ਕੋਠੀ ਤੇ ਬਹਿ ਗਿਆ ਉਹ ਬੈਠਾ ਜੀ ਉਹ ਕਬੂਤਰ ਨਾ ਤੇ ਉਸੇ ਕੋਠੀ ਤੇ ਜਾ ਕੇ ਬਹਿ ਗਿਆ ਆਪਣੀ ਕਿਉਂਕਿ ਛਤਰੀ ਵੀ ਨਹੀਂ ਸੀ ਯਾਰ ਉਹ ਕਬੂਤਰਾਂ ਨੇ ਸਵੇਰ ਦਾ ਪਾਣੀ ਪੀਤਾ ਹੋਇਆ ਸੀ ਮੈਂ ਕਿਹਾ ਵੀ ਉਹਨਾਂ ਨੂੰ ਖੁੱਡੇ ਦੇ ਵਿੱਚ ਕਰਕੇ ਹੁਣ ਆਪਾਂ ਇਹ ਤੇ ਇੱਕ ਸਰ ਨਵਾਂ ਕਬੂਤਰ ਬੰਨਿਆ ਯਾਰ ਠੀਕ ਆ ਤੇ ਹੁਣ ਆਪਾਂ ਇਹਦੇ ਨਾਲ ਭੜਕਾਈਆਂ ਦਿੰਦੇ ਆ ਦੇਖਦੇ ਆ ਆਉਂਦਾ ਜਾਂ ਨਹੀਂ ਆਉਂਦਾ ਯਾਰ ਠੀਕ ਆ ਉਹ ਕਬੂਤਰ ਯਾਰ ਉੱਥੇ ਹੀ ਬੈਠਾ ਤਕਰੀਬਨ ਉਹਨੂੰ 15-20 ਮਿੰਟ ਹੋ ਗਏ ਯਾਰ ਉੱਥੋਂ ਹਿੱਲਣ ਦਾ ਨਾਂ ਹੀ ਨਹੀਂ ਲੈ ਰਿਹਾ ਉਹ ਪਤਾ ਨਹੀਂ ਯਾਰ ਕਾਤੇ ਨਹੀਂ ਹਿੱਲ ਰਿਹਾ ਤੇ ਇੱਕ ਕਬੂਤਰ ਆਪਾਂ ਉਹ ਬੈਠਾ ਨਾ ਤੇ ਇੱਕ ਕਬੂਤਰ ਉਹ ਉੱਡ ਰਿਹਾ ਤੇ ਉਹ ਕਬੂਤਰ ਆ ਗਿਆ ਇਹ ਤੇ ਇਹ ਕਬੂਤਰ ਉਹੀ ਕਬੂਤਰ ਆ ਜੀ ਜਿਹੜਾ ਇਹ ਕਬੂਤਰ ਆਪਣੇ ਘਰ ਦਾ ਪੱਕਾ ਕਬੂਤਰ ਆ ਇਹ ਕਬੂਤਰ ਨਹੀਂ ਕਿਤੇ ਜਾਂਦਾ ਉਹ ਕਬੂਤਰ ਆ ਯਾਰ ਪਤਾ ਨਹੀਂ ਇਹ ਕਿਉਂ ਇਦਾਂ ਬਹਿੰਦੇ ਆ ਇਹਨਾਂ ਨੂੰ ਜਿਵੇਂ ਦਾਣੇ ਨਹੀਂ ਮਿਲਦੇ ਕੋਈ ਹੋਰ ਮੰਨ ਲਓ ਸਰੋਂ ਵਗੈਰਾ ਪਤਾ ਨਹੀਂ ਯਾਰ ਇਹਨਾਂ ਨੂੰ ਖੁਰਾਕ ਨਹੀਂ ਮਿਲਦੀ ਇਹ ਤਾਂ ਇਦਾਂ ਜਾ ਕੇ ਬਹਿ ਜਾਂਦੇ ਆ ਨਾ ਕਿਸੇ ਹੋਰ ਦੇ ਕੋਠੇ ਤੇ ਸ਼ਾਇਦ ਜਿਹੜਾ ਆਪਣਾ ਇਹ ਕਬੂਤਰ ਆ ਨਾ ਉੱਡ ਰਿਹਾ ਇਹ ਵੀ ਕਬੂਤਰ ਇਦਾਂ ਹੀ ਬੈਠ ਬੈਠ ਯਾਰ ਇਦਾਂ ਬੈਠ ਬੈਠੇ ਪੱਕਾ ਹੋਇਆ ਸੀ ਨਾ ਵੀ ਕਦੇ ਕਿਤੇ ਬਹਿ ਗਿਆ ਕਦੇ ਕਿਤੇ ਬਹਿ ਗਿਆ ਪਰ ਹੁਣ ਸਿੱਧਾ ਆਪਣੀ ਛਤਰੀ ਤੇ ਆਉਂਦਾ ਯਾਰ ਹੋਰ ਕਿਤੇ ਨਹੀਂ ਜਾਂਦਾ ਤੇ ਹੁਣ ਜਿਹੜਾ ਉਹ ਕਬੂਤਰ ਆ ਯਾਰ ਉਹ ਵੀ ਕਬੂਤਰ ਮੈਨੂੰ ਲੱਗਦਾ ਇਦਾਂ ਹੀ ਉਹਨੇ ਪੱਕਾ ਆਉਣਾ ਪਹਿਲਾਂ ਕਿਤੇ ਹੋਰ ਬਹਿ ਗਿਆ ਕਾ ਇਹ ਵੀ ਹੁਣ ਮੈਨੂੰ ਲੱਗਦਾ 1-2 ਦਿਨ ਤੱਕ ਘਰੇ ਆਊਗਾ ਉਹਨੇ ਵੀ ਯਾਰ ਘਰੇ ਨਹੀਂ ਆਉਣਾ ਤੇ ਬੈਠਾ ਕੋਈ ਬਾਹਲੀ ਦੂਰ ਨਹੀਂ ਬੈਠਾ ਉਸੇ ਕੋਠੀ ਤੇ ਆ ਜਿਸ ਕੋਠੀ ਤੇ ਕੱਲ ਆਪਣਾ ਕਾਲੀ ਪੂੰਛ ਵਾਲਾ ਕਬੂਤਰ ਬੈਠਾ ਸੀ ਤੇ ਹੁਣ ਕਾਲੀ ਪੂੰਛ ਵਾਲਾ ਕਬੂਤਰ ਵੀ ਆਪਣੇ ਘਰੇ ਬੈਠਾ ਉੱਥੇ ਬੈਠਿਆ ਉੱਥੇ 5 ਮਿੰਟ ਬੈਠੇ ਆ ਉਰੋਂ ਉੱਡ ਕੇ 5 ਮਿੰਟ ਉੱਥੇ ਬੈਠੇ ਆ ਕੇ ਫਿਰ ਆਪਣੇ ਘਰੇ ਆ ਗਿਆ ਤੇ ਮੈਨੂੰ ਲੱਗਦਾ ਵੀ ਹੁਣ ਉਹ ਵੀ ਹੌਲੀ ਹੌਲੀ ਪੱਕਾ ਹੋਊਗਾ ਯਾਰ ਤੇ ਜਦੋਂ ਉਹਨੂੰ ਕੱਲ ਨੂੰ ਜਾਂ ਪਰਸ ਨੂੰ ਭੁੱਖ ਲੱਗੀ ਹੈ ਨਾ ਫਿਰ ਉਹਨੇ ਆਪਦਾ ਘਰ ਲੱਭਣਾ ਫਿਰ ਉਹ ਆਪਣੇ ਘਰੇ ਹੀ ਆਊਗਾ ਹੋਰ ਕਿਤੇ ਨਹੀਂ ਜਾਂਦਾ ਯਾਰ ਯਾਰ ਉਹ ਵੀ ਕਬੂਤਰ ਯਾਰ ਇਦਾਂ ਹੀ ਜਿੰਨਾ ਚਿਰ ਆਪਣੀ ਛਤਰੀ ਦੇ ਪੱਕੇ ਨਹੀਂ ਹੁੰਦੇ ਉਹਨਾਂ ਚਿਰ ਮੈਨੂੰ ਇਦਾਂ ਹੋਈ ਜਾਣਾ ਵੀ ਯਾਰ ਆਪਣੇ ਕਬੂਤਰ ਪੱਕੇ ਕਿਉਂ ਨਹੀਂ ਹੋ ਰਹੇ ਪੱਕੇ ਕਿਉਂ ਨਹੀਂ ਹੋ ਰਹੇ ਜਦੋਂ ਹੌਲੀ ਹੌਲੀ ਕਰਕੇ ਪੱਕੇ ਹੋ ਜਾਣ ਆਪਣੇ ਸਾਰੇ ਕਬੂਤਰਾਂ ਨੇ ਤੇ ਇਹ ਤਾਂ ਮੈਨੂੰ ਲੱਗਦਾ ਵੀ ਗਾਂ ਵਾਲੇ ਸਾਲ ਤੇ ਗੱਲ ਗਈ ਆਪਣੀ ਹੈ ਨਾ ਟੋਟਲੀ ਕਿਉਂਕਿ ਹੁਣ ਗਾਂ ਵਾਲੇ ਮਹੀਨੇ ਆਪਾਂ ਜੋ ਕਬੂਤਰ ਵਗੈਰਾ ਪਰ ਅੜਾ ਨਹੀਂ ਸਕਦੇ ਕਿਉਂਕਿ ਇੱਕ ਉਹ ਕੀ ਹੁੰਦੀ ਆ ਉਹ ਲਗੜ ਜੀ ਹੁੰਦੀ ਆ ਯਾਰ ਉਹ ਪੈਣ ਲੱਗ ਜਾਂਦੀ ਆ ਕਬੂਤਰਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਤੇ ਫਿਰ ਤਾਂ ਆਪਾਂ ਕਬੂਤਰ ਖੁੱਡੇ ਦੇ ਵਿੱਚੋਂ ਨਹੀਂ ਕੱਢ ਸਕਦੇ ਹੈ ਨਾ ਤੇ ਹੁਣ ਪਤਾ ਨਹੀਂ ਯਾਰ ਕਿਉਂ ਨਹੀਂ ਮੈਨੂੰ ਇਹ ਯਾਰ ਪੱਕੇ ਹੋ ਜਾਣ ਜਿੰਨੇ ਆ 5-10 ਦਿਨ ਨੇ ਨਾ ਡਾਉਣੇ ਵਾਲੇ ਕਬੂਤਰ ਆਪਣੇ ਵੀ 5-10 ਦਿਨ ਦੇ ਵਿੱਚ ਹੈ ਨਾ ਵੀ ਮੈਂ ਫੁੱਲ ਨਜ਼ਾਰਾ ਲੈ ਲਵਾਂ ਯਾਰ ਫੁੱਲ ਸਵਾਦ ਲੈ ਲਵਾਂ ਇਹਨਾਂ ਨੂੰ ਉਡਾ ਕੇ ਐਨ ਵਧੀਆ ਨਾ ਵੀ 2-3 ਕਬੂਤਰ 3-4 ਕਬੂਤਰ ਉਡਾਇਆ ਕਰਾਂ ਉੱਪਰ ਉੱਡਿਆ ਕਰਨ ਉੱਡ ਕੇ ਆਪਣੇ ਆ ਕੇ ਛਤਰੀ ਤੇ ਬੈਠਿਆ ਕਰਨ ਮੈਂ ਇੱਦਾਂ ਚਾਹੁੰਦਾ ਯਾਰ ਯਾਰ ਉਹ ਯਾਰ ਉਹ ਕਬੂਤਰ ਉਹ ਕੋਠੀ ਤੇ ਬੈਠਾ ਸੀ ਨਾ ਉਹ ਉੱਪਰ ਟੈਂਕੀ ਤੇ ਬੈਠਾ ਸੀ ਉਸ ਤੋਂ ਬਾਅਦ ਉਹ ਯਾਰ ਥੱਲੇ ਬਹਿ ਗਿਆ ਉਹਨੇ ਤਾਂ ਆਪਦਾ ਹੀ ਯਾਰ ਉਹਨੇ ਤਾਂ ਉਹ ਕਬੂਤਰ ਨੇ ਤਾਂ ਆਪਣੀ ਉਹ ਕੋਠੀ ਸਮਝੀ ਹੋਈ ਆ ਜੀ ਕਰਦਾ ਉੱਪਰ ਬਹਿ ਜਾਂਦਾ ਜੀ ਕਰਦਾ ਥੱਲੇ ਚਲੇ ਜਾਂਦਾ ਯਾਰ ਠੀਕ ਆ ਜੀ ਤੇ ਯਾਰ ਇੱਕ ਹੋਰ ਹੈ ਨਾ ਤੇ ਇਹ ਕਬੂਤਰ ਆਪਾਂ ਅੜਾਇਆ ਤੁਸੀਂ ਸਾਰਿਆਂ ਨੇ ਦੇਖਿਆ ਹੈ ਨਾ ਜਦੋਂ ਆਪਾਂ ਅੜਾਇਆ 2-4 ਗੇੜੇ ਦਿੱਤੇ ਤੇ ਉਸ ਤੋਂ ਬਾਅਦ ਜਾ ਕੇ ਸਿੱਧਾ ਉਹ ਆਪਣੇ ਯਾਰ ਟੈਂਕੀ ਦੇ ਬਹਿ ਗਿਆ ਤੇ ਫਿਰ ਮੈਂ ਕਿਹਾ ਵੀ ਆਪਾਂ ਨੂੰ ਕਬੂਤਰ ਵੀ ਬਾਹਰ ਕੱਢਣੇ ਪੈਣੇ ਆ ਫਿਰ ਉਸ ਤੋਂ ਜਦੋਂ ਬਾਅਦ ਮੈਂ ਗੇਟ ਖੋਲਿਆ ਇੱਕ ਕਬੂਤਰ ਨੂੰ ਆਪਾਂ ਆ ਇੱਕ ਮੁੰਡਾ ਆਪਣਾ ਜੇ ਤੁਸੀਂ ਬੰਬ ਦਾ ਖੜਕਾ ਸੁਣਿਆ ਹੋਊਗਾ ਨਾ ਤੇ ਇੱਕ ਮੁੰਡਾ ਭੇਜਿਆ ਉਹ ਵਿਚਾਰਾ ਬੰਬ ਚਲਾ ਰਿਹਾ ਉੱਥੇ ਨਾ ਵੀ ਕੀ ਪਤਾ ਯਾਰ ਸ਼ਾਇਦ ਬੰਬ ਦੇ ਖੜਕੇ ਨਾ ਉੱਡ ਜੇ ਹੈ ਨਾ
ਤੇ ਇੱਕ ਤੇ ਉਸ ਤੋਂ ਬਾਅਦ ਆਪਾਂ ਕਬੂਤਰ ਕੱਢਣੇ ਸੀ ਨਾ, ਤੇ ਯਾਰ ਜਦੋਂ ਮੈਂ ਅੰਦਰ ਵੜਿਆ, ਅੰਦਰ ਵੜਨ ਤੋਂ ਬਾਅਦ ਮੈਂ ਕਿਹਾ ਵੀ ਯਾਰ ਮੈਂ ਤੁਹਾਨੂੰ ਦੱਸ ਦਵਾਂ, ਪਹਿਲਾਂ ਤਾਂ ਯਾਰ ਮੇਰਾ ਦੱਸਣ ਨੂੰ ਨਹੀਂ ਸੀ ਦਿਲ ਕਰਦਾ, ਮੈਨੂੰ ਇਹ ਸੀਗਾ ਅੜਾ ਤਾ ਉਹ ਆਓ ਦੇਖੋ ਜੀ ਉਹ ਵਿਚਾਰਾ ਉਡਾਉਣ ਲੱਗਿਆ ਹੋਇਆ ਕਿੱਥੇ ਆ, ਥੱਲੇ ਬਹਿ ਗਿਆ ਹੈ ਨਾ, ਹੈ ਉੱਡਦਾ ਨਹੀਂ ਹੁਣ ਉੱਥੋਂ। ਹਾਂ ਕੋਈ ਨਾ, ਐਂ ਕਰ ਆਪਣੇ ਛੋਟਾ ਬੰਬ, ਠੀਕ ਆ ਵੱਡਾ ਨਹੀਂ ਛੋਟਾ, ਆਪਣੇ ਜਿਹੜਾ ਉਹ ਹੁੰਦਾ ਤੇਰੇ ਰੱਬ ਭਲਾ ਕਰੇ ਮੁਰਗਾ ਮੁਰਗਾ, ਹੈ ਆਉਂਦਾ ਨਹੀਂ ਤੂੰ, ਫਿਰ ਐਂ ਕਰ ਇੱਕ ਦੋ ਬੰਬ ਚਲਾ, ਮੁਰਗੇ ਚਲਾ ਦੂਏ ਨਾ ਚਲਾ, ਦੂਏ ਮੁਰਗਾ ਉਹ ਫੇਲ ਨੇ ਬੰਬ, ਉਹਨਾਂ ਦਾ ਖੜਕਾ ਨਹੀਂ ਹੈਗਾ। ਕਿਹੜੇ ਬੋਲਟ ਦਾ? ਉਹਦਾ ਖੜਕਾ ਭਾਰਾ ਜਿਹਾ, ਆਪਣੇ ਜਿਹੜਾ ਮੁਰਗਾ ਬੰਬ ਆ ਉਹਦਾ ਖੜਕਾ ਤਿੱਖਾ ਜਿਹਾ। ਮੁਰਗਾ ਬੰਬ ਚਲਾ ਥੋੜ੍ਹਾ ਜਿਹਾ ਪਰੇ ਨੂੰ ਚਲਾ। ਉਹ ਵਿਚਾਰਾ ਬੰਬ ਚਲਾਉਣ ਲੱਗਿਆ ਹੋਇਆ ਯਾਰ ਮੁੰਡਾ, ਤੁਸੀਂ ਜਾਣਦੇ ਵੀ ਹੋ ਨਾ, ਹੈਂ ਕੀ ਮੁਰਗੇ ਚਲਾ ਕੇ ਤਾਂ ਦੇਖ ਦੋ ਤਿੰਨ, ਕੋਈ ਨਾ ਹੋਰ ਲੈ ਆਵਾਂਗੇ, ਚਲਾ ਲਾ ਕੋਈ ਚੱਕਰ ਨਹੀਂ, ਪਰੇ ਨੂੰ ਚਲਾ। ਵਿੱਚ ਮੇਰਾ ਦੱਸਣ ਨੂੰ ਪਹਿਲਾਂ ਨਹੀਂ ਸੀ ਯਾਰ ਦਿਲ ਕਰਦਾ, ਮੈਨੂੰ ਇਹ ਸੀਗਾ ਵੀ ਤੁਸੀਂ ਸਾਰੇ ਜਾਣੇ ਮੈਨੂੰ ਬੋਲੋਗੇ ਯਾਰ ਬਾਈ ਕੀ ਕਰਤਾ ਨਾ ਇਹ। ਪਰ ਯਾਰ ਉਹਦੇ ਜਿਹੜਾ ਆਪਾਂ ਇਹ ਕਬੂਤਰ ਉਡਾਇਆ, ਇਹ ਕਬੂਤਰ ਤੁਸੀਂ ਦੇਖਿਆ ਆਪਾਂ ਆਪਦੀ ਮਰਜ਼ੀ ਨਾਲ ਉਡਾਇਆ, ਠੀਕ ਆ ਜੀ। ਅਤੇ ਇੱਕ ਕਬੂਤਰ ਯਾਰ ਪਤਾ ਕੀ ਹੋਇਆ, ਮੈਂ ਖੁੱਡਾ ਖੋਲ੍ਹਿਆ ਅਤੇ ਜਦੋਂ ਮੈਂ ਖੁੱਡਾ ਖੋਲ੍ਹ ਕੇ ਬਾਕੀ ਦੇ ਕਬੂਤਰ ਕੱਢਣ ਲੱਗਿਆ, ਅਤੇ ਉਹ ਕਬੂਤਰ ਆਪਾਂ ਕਦੇ ਵੀ ਯਾਰ ਖੁੱਡੇ ਦੇ ਵਿੱਚੋਂ ਨਹੀਂ ਸੀ ਕੱਢਿਆ, ਕਿਉਂਕਿ ਉਹਨਾਂ ਦੇ ਬੱਚੇ ਨਿਕਲੇ ਹੋਏ ਆ ਜੀ ਆਂਡਿਆਂ ਦੇ ਵਿੱਚੋਂ। ਅਤੇ ਜਦੋਂ ਮੈਂ ਗੇਟ ਖੋਲ੍ਹਿਆ ਨਾ, ਅਤੇ ਗੇਟ ਖੋਲ੍ਹਦੀ ਸਾਰ ਯਾਰ ਕਬੂਤਰ ਉਹ ਵੀ ਆਪਣਾ ਖੁੱਡੇ ਦੇ ਵਿੱਚੋਂ ਨਿਕਲ ਗਿਆ, ਪਤਾ ਆ ਜੇ ਹੈ ਨਾ ਯਾਰ ਬੰਬ ਚਲਾ ਰਿਹਾ ਉਹ, ਪਤਾ ਨਹੀਂ ਯਾਰ ਕਿੱਦਾਂ ਉੱਡੇ ਨਹੀਂ ਰਿਹਾ, ਬੜਾ ਢੀਠ ਕਬੂਤਰ ਆ ਯਾਰ ਉੱਥੇ ਬਹਿ ਗਿਆ। ਉਸ ਤੋਂ ਮੈਨੂੰ ਤਾਂ ਇਹ ਸੀ ਵੀ ਛਤਰੀ 'ਤੇ ਆਪਾਂ 8-9 ਦਿਨ ਹੈ ਨਾ ਬੰਨ੍ਹ ਕੇ ਰੱਖੇ ਆ, ਵੀ ਹੁਣ ਉਹ ਕਬੂਤਰ ਕਿਤੇ ਨਹੀਂ ਜਾਂਦਾ, ਵੀ ਹੁਣ ਉਹ ਕਬੂਤਰ ਨੇ ਆ ਕੇ ਸਿੱਧਾ ਛਤਰੀ 'ਤੇ ਬੈਠੂ। ਪਰ ਕਾਹਨੂੰ ਮੰਨਦਾ ਯਾਰ ਉਹ ਕਬੂਤਰ, ਉਹ ਤਾਂ ਕਬੂਤਰ ਉੱਡਿਆ ਉੱਡ ਗਈ, ਦੋ ਚਾਰ ਗੇੜੇ ਦਿੱਤੇ ਜਾ ਕੇ ਉੱਥੇ ਬਹਿ ਗਿਆ। ਡੈਡੀ ਮੈਨੂੰ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਵੀ ਨੇੜੇ ਬੈਠਾ ਕਿਤੇ ਦੂਰ ਨਹੀਂ ਬੈਠਾ, ਕਹਿੰਦਾ ਵੀ ਇੱਦਾਂ ਹੀ ਕਬੂਤਰ ਪੱਕੇ ਹੁੰਦੇ ਹੁੰਦੇ ਆ, ਕਹਿੰਦਾ ਜਦੋਂ ਬੱਚੇ ਨੂੰ ਆਪਾਂ ਪਹਿਲੀ ਵਾਰ ਬੱਚੇ ਨੂੰ ਉਡਾਉਂਦੇ ਹੁੰਦੇ ਹਾਂ, ਕਹਿੰਦਾ ਬੱਚਾ ਵੀ ਯਾਰ ਕਦੇ ਕਿਤੇ ਬਹਿ ਜਾਂਦਾ ਕਦੇ ਕਿਤੇ ਬਹਿ ਜਾਂਦਾ, ਕਹਿੰਦਾ ਕਬੂਤਰ ਪਹਿਲੀ ਵਾਰ ਕਹਿੰਦਾ ਇੱਦਾਂ ਹੀ ਹੌਲੀ ਹੌਲੀ ਹੀ ਪੱਕਾ ਹੁੰਦਾ। ਅਤੇ ਜਿਹਨੂੰ ਮੈਂ ਕਹਿੰਦਾ ਸੀ ਵੀ ਖੁੱਡੇ ਦੇ ਵਿੱਚੋਂ ਹੈ ਨਾ ਵੀ ਯਾਰ ਨਿਕਲ ਗਿਆ, ਉਹਨੇ ਨਹੀਂ ਆਉਣਾ, ਉਹ ਕਬੂਤਰ ਆ ਗਿਆ ਜੀ, ਉਹ ਤਾਂ ਨੇੜੇ ਵੀ ਕੋਲ ਵੀ ਹੈ ਨਾ, ਆ ਗਿਆ ਇਹਨੂੰ ਦੇ ਭੜਕਾਈਆਂ, ਇਹ ਆਊਗਾ ਆਹ ਦੇ ਨੂੰ ਭੜਕਾਈਆਂ, ਆ ਫਿਰਦਾ ਜੀ ਆਪਣਾ, ਉਦੋਂ ਬੇਚਾਰੇ ਤੋਂ ਇੱਕ ਛਤਰੀ ਨਹੀਂ ਸਾਂਭੀ ਜਾਂਦੀ। ਹਾਂ ਤੂੰ ਮੈਨੂੰ ਦੱਸਦਾ ਤੇ ਆ ਗਿਆ, ਇੱਕ ਆ ਗਿਆ ਤੇਰੇ ਕੋਲ ਚ ਹੀ ਗਿਆ ਜਮੀ, ਹਾਂ ਦੇਖ ਇੱਧਰ ਤੇਰੇ ਪਿੱਛੇ ਜੀ ਆਊ, ਹੌਲੀ ਹੌਲੀ ਭੜਕਾਈਆਂ ਦੇ ਉਦੋਂ ਬੇਚਾਰੇ ਤੋਂ ਛਤਰੀ ਨਹੀਂ ਸਾਂਭੀ ਜਾਂਦੀ ਜੀ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਨਾ ਪੁੱਤ ਛਤਰੀ ਭੜਕਾਈ, ਉਦੋਂ ਛਤਰੀ ਨਹੀਂ ਸਾਂਭੀ ਜਾਂਦੀ, ਉਹ ਛਤਰੀ ਸਾਂਭ ਪੁੱਤ ਤਾਂ ਕਬੂਤਰ ਆ, ਐ ਨਾ ਕਰ, ਕੋਈ ਨਾ ਪੁੱਤ ਆ ਗਿਆ ਆ ਗਿਆ ਆ ਗਿਆ, ਹਾਂ ਹਾਂ ਕਿਤੇ ਨਹੀਂ ਜਾਂਦਾ, ਕੋਈ ਨਾ ਆ ਜਾਣਾ, ਆ ਉੱਡਦਾ ਆਪਣਾ, ਛਤਰੀ ਫਿਰ ਪੁੱਤ ਥੱਲੇ ਨਹੀਂ ਦਿੱਤੋ, ਭੜਕਾਈ ਦਿੱਤੀ ਜਾਣੀ ਜਿਵੇਂ ਤੂੰ ਬੜ, ਤੈਂ ਸਾਰੀ ਕਬੂਤਰ ਉਡਾ ਦੇਣੇ ਆ ਪੁੱਤ, ਮੈਂ ਤਾਂ ਥੱਲੇ ਆ ਨਹੀਂ ਮੈਂ ਉੱਪਰ ਆ ਜਾਵਾਂ, ਹੁਣ ਇਹਦੇ ਵਿੱਚ ਕਈ ਕਬੂਤਰ ਸਰ ਨੇ ਤਾਂ ਮੈਂ ਉੱਪਰ ਇੱਥੇ ਥੱਲੇ ਖੜਾਂ, ਤੂੰ ਇਹਦੀ ਤਾਂ ਭੜਕਾਈ ਦੇਈ ਜਾਏਗਾ, ਹੈਂ ਬੰਬ ਕੱਲ੍ਹ ਨੂੰ ਦੂਏ ਲੈ ਕੇ ਆਵਾਂਗੇ। ਅਤੇ ਬੰਬ ਦੇ ਖੜਕੇ ਨਾਲ ਇੱਕ ਕਬੂਤਰ ਉੱਡ ਗਿਆ ਜੀ, ਅਤੇ ਉੱਡਿਆ ਹੋਇਆ ਹੈਗਾ ਕਿੱਥੇ, ਮੁੜ ਕੇ ਦਿਖਿਆ ਹੀ ਨਹੀਂ ਉਹ, ਕਿੱਧਰ ਆ ਗਿਆ ਕੌਂ, ਹੁਣ ਤਾਂ ਕੌਂ ਵੀ ਕਬੂਤਰ ਲੱਗਦੇ ਆ, ਆ ਜਾਣਾ ਕਿਤੇ ਨਹੀਂ ਜਾਂਦੇ ਯਾਰ ਇਹਨਾਂ ਨੇ, ਅਤੇ ਹੁਣ ਆਪਣੇ ਕੋਠੇ 'ਤੇ ਜਮ੍ਹਾਂ ਹੀ ਲਵੇ ਗੇੜਾ ਕੋਲ 'ਚ ਹੀ ਗੇੜਾ ਪਾਉਂਦੇ ਆ, ਕਿਤੇ ਨਹੀਂ ਜਾਣਾ ਇਹਨਾਂ ਨੇ, ਆ ਜਾਣਾ ਬੈਠਾ ਯਾਰ ਆਪਣਾ ਕਬੂਤਰ ਹੈ ਨਾ, ਅਤੇ ਮੈਂ ਆ ਗਿਆ ਸੀ ਇਹਨੂੰ ਉਡਾਉਣ ਲਈ ਆ ਗਿਆ ਸੀ ਯਾਰ, ਆਹ ਬੈਠਾ ਹੁਣ ਇਹਨੂੰ ਆਪਾਂ ਉਹ ਉਡਾਉਂਦੇ ਹਾਂ ਕਿਵੇਂ ਨਾ ਕਿਵੇਂ ਕਰਕੇ ਨਾ, ਅਤੇ ਯਾਰ ਇਹ ਕਿਤੇ ਨਹੀਂ ਜਾਂਦਾ, ਗੇੜ ਉੱਡਦਾ ਉੱਡ ਕੇ ਗੇੜਾ ਪਾਉਂਦਾ, ਗੇੜਾ ਪਾ ਕੇ ਫਿਰ ਇੱਥੇ ਬਹਿ ਜਾਂਦਾ, ਹੁਣ ਇਹਨੂੰ ਉਡਾਉਂਦੇ ਹਾਂ ਦੇਖਦੇ ਹਾਂ। ਉਹ ਮੇਰੇ ਕੋਲ ਗਟੋਲੀਆਂ ਨੇ ਨਾ ਜਿਹੜੀ ਨਿੰਮ ਨੂੰ ਲੱਗੀਆਂ ਹੁੰਦੀਆਂ ਨੇ, ਅਤੇ ਉਹਦੇ ਨਾਲ ਉਡਾਉਣੇ ਆ ਬੰਬ, ਅਤੇ ਬੰਬ ਸੀ ਯਾਰ ਉਹ ਬੰਬ ਤਕਰੀਬਨ ਸਾਰੇ ਖਤਮ ਹੋ ਗਏ ਯਾਰ। ਆਪਣਾ ਕਬੂਤਰ ਆਹ ਕੋਠੀ ਤੋਂ ਉੱਡਿਆ ਅਤੇ ਹੁਣ ਆਓ ਬਹਿ ਗਿਆ ਯਾਰ, ਆਓ ਦੇਖੋ ਸਾਹਮਣੇ ਬੈਠਾ ਪੌੜੀਆਂ ਦੇ ਉੱਪਰ ਨੂੰ ਯਾਰ, ਹੁਣ ਜਾ ਕੇ ਆਓ ਬਹਿ ਗਿਆ, ਉੱਥੋਂ ਉੱਡਿਆ ਉੱਥੇ ਬਹਿ ਗਿਆ, ਮਸਾਂ ਉਡਾਇਆ ਯਾਰ ਉੱਥੋਂ ਨਾ, ਅਤੇ ਯਾਰ ਬੁਰਾ ਹਾਲ ਹੋ ਗਿਆ ਤਕਰੀਬਨ ਇਹਨੂੰ ਫੜਦੇ ਨੂੰ ਸਾਨੂੰ 2-2.5 ਘੰਟੇ ਹੋ ਗਏ ਯਾਰ, ਨਹੀਂ ਫੜਿਆ ਜਾਂਦਾ, ਇੱਕ ਗਰਮੀ ਬਹੁਤ ਜ਼ਿਆਦਾ, ਬੁਰਾ ਹਾਲ ਹੋ ਗਿਆ ਯਾਰ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਆਪਾਂ ਇੱਦਾਂ ਕਰਦੇ ਹਾਂ, ਕੋਈ ਗੱਲ ਨਹੀਂ ਯਾਰ, ਇਹਨੇ ਜਦੋਂ ਇਹਨੂੰ ਭੁੱਖ ਲੱਗੂ ਪਿਆਸ ਲੱਗੂ ਇਹਨੇ ਆਪਣੇ ਆਪ ਆ ਜਾਣਾ ਯਾਰ। 8-9 ਦਿਨ ਛਤਰੀ 'ਤੇ ਬੰਨ੍ਹ ਕੇ ਰੱਖਿਆ, ਛਤਰੀ ਵੱਲ ਦੇਖਦਾ ਵੀ ਤੱਕ ਨਹੀਂ ਯਾਰ, ਛਤਰੀ
ਗੇੜਾ ਵੀ ਨਹੀਂ ਪਾਉਂਦਾ ਯਾਰ ਇੱਧਰ ਜੀ। ਹਲੇ ਮੈਂ ਜਿਹੜਾ ਕਬੂਤਰ ਕਹਿੰਦਾ ਸੀ ਨਾ ਵੀ ਆਪਣੇ ਖੁੱਡੇ ਦੇ ਵਿੱਚੋਂ ਨਿਕਲਿਆ ਵੀ ਨਿਕਲ ਕੇ ਉੱਡ ਗਿਆ, ਉਹ ਕਬੂਤਰ ਨੂੰ ਕਦੇ ਆਪਾਂ ਬਾਹਰ ਵੀ ਨਹੀਂ ਸੀ ਕੱਢਿਆ, ਉਹ ਫਿਰ ਵੀ ਵਿਹੜੇ ਦੇ ਉੱਪਰ ਗੇੜਾ ਪਾ ਰਿਹਾ। ਪਤਾ ਨਹੀਂ ਆਪਦੇ ਬੱਚਿਆਂ ਕਰਕੇ ਪਾ ਰਿਹਾ, ਪਤਾ ਨਹੀਂ ਉਹਨੂੰ ਪਤਾ ਵੀ ਇਹ ਮੇਰਾ ਘਰ ਆ, ਪਰ ਇਹ ਕਬੂਤਰ ਤਾਂ ਯਾਰ ਬਿਲਕੁਲ ਵੀ ਨਹੀਂ ਗੇੜਾ ਪਾ ਰਿਹਾ। ਮੇਰਾ ਜੀ ਕਰਦਾ ਇਹਨੂੰ ਮੈਂ ਫੜਾ ਹੀ ਨਾ, ਅਤੇ ਹੁਣ ਦੇਖਦੇ ਹਾਂ ਯਾਰ ਅੱਧਾ ਘੰਟਾ ਹੋਰ ਇਹਦੇ ਜ਼ੋਰ ਲਾਉਂਦੇ ਹਾਂ, ਫੜਿਆ ਗਿਆ ਠੀਕ ਆ, ਨਹੀਂ ਫੜਿਆ ਗਿਆ ਫਿਰ ਆਪਾਂ ਕੁਛ ਨਹੀਂ ਕਰ ਸਕਦੇ ਯਾਰ। ਯਾਰ ਸ਼ਾਮ ਦਾ ਟਾਈਮ ਹੋ ਗਿਆ ਹੈ ਨਾ, ਗੁਰਦੁਆਰਾ ਸਾਹਿਬ ਵਿੱਚ ਬਾਬਾ ਵੀ ਬੋਲ ਪਿਆ ਯਾਰ, ਤਕਰੀਬਨ ਕੱਦੇ ਲੱਗੇ ਹੋਏ ਆ ਅਸੀਂ ਕਬੂਤਰ ਫੜਨ, ਦੋਨਾਂ ਦੋਏ ਕਬੂਤਰ ਨਹੀਂ ਫੜ ਗਏ, ਜਾਣੀ ਕਿ ਉਮੀਦ ਹੈਗੀ ਆ ਵੀ ਜਿੱਦਾਂ ਆਪਣੇ ਬਾਕੀ ਕਬੂਤਰ, ਕੈਮਰੇ ਵੱਲ ਦੇਖੋ ਤਾਂ ਵੀ ਉਮੀਦ ਇੱਦਾਂ ਹੈਗੀ ਆ ਵੀ ਜਿੱਦਾਂ ਆਪਣੇ ਬਾਕੀ ਦੇ ਕਬੂਤਰ ਆਏ ਆ ਉਹ ਵੀ ਯਾਰ ਕਬੂਤਰ ਆਪਣਾ ਆ ਜੂਗਾ, ਕਿਤੇ ਨਹੀਂ ਆਉਂਦਾ, ਦੋਨੋਂ ਆ ਜਾਣੇ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਆਪਣੇ ਚੈਨਲ ਨੂੰ ਯਾਰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦਾ ਯਾਰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਅਤੇ ਤੁਸੀਂ ਆਪਣੀ ਵੀਡੀਓ ਨੂੰ ਇੰਜੋਏ ਕਰ ਸਕੋ। ਅਤੇ ਮੈਂ ਯਾਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਪਿਆਰ ਵੀ ਕਰਦੇ ਹੋ ਅਤੇ ਯਾਰ ਤੁਸੀਂ ਸਾਰੇ ਜਣੇ ਸਪੋਰਟ ਕਰਦੇ ਹੋ ਮੈਨੂੰ। ਛੋਟੀ ਛੋਟੀ ਗੱਲ ਮੈਂ ਹਰ ਰੋਜ਼ ਕਹਿੰਦਾ ਨਾ ਵੀ ਤੁਸੀਂ ਮੈਨੂੰ ਛੋਟੀ ਛੋਟੀ ਗੱਲ ਯਾਰ ਕਮੈਂਟਾਂ ਦੇ ਅਕੋਰਡਿੰਗ ਤੁਸੀਂ ਮੈਨੂੰ ਦੱਸ ਦਿਓ। ਗਰਮੀ ਬਹੁਤ ਜ਼ਿਆਦਾ ਯਾਰ, ਅੱਖਾਂ ਦੇ ਵਿੱਚ ਪਾਣੀ ਪੈ ਰਿਹਾ ਗਰਮੀ ਵਾਲਾ। ਅਤੇ ਚਲੋ ਠੀਕ ਆ, ਓਕੇ ਬਾਏ, ਲਵ ਯੂ ਯਾਰ ਤੁਹਾਨੂੰ ਸਾਰਿਆਂ ਨੂੰ, ਕਿੱਦਾਂ ਅੰਨੇ ਵਾਹ।